ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਾਸਟਰ ਜਗਜੀਤ ਸਿੰਘ, ਅੱਜ ਦੇ ਸੁੰਦਰ ਸਮੇਂ ਲਈ ਖੁਦਾ ਦਾ ਧੰਨਵਾਦ। ਅਸੀਂ ਖੁਦਾ ਦੀ ਹਜ਼ੂਰੀ 'ਚ ਬੈਠੇ ਹਾਂ। ਅੱਜ ਦਾ ਮੈਸੇਜ, ਅੱਜ ਦਾ ਵਚਨ ਤੁਹਾਡੀ ਲਾਈਫ ਨੂੰ ਚੇਂਜ ਕਰ ਦੇਗਾ ਯਿਸੂ ਦੇ ਨਾਮ 'ਚ। ਅੱਜ ਗੁੱਡ ਫਰਾਈਡੇ ਦਾ ਦਿਨ ਹੈ। ਅੱਜ ਉਹ ਦਿਨ ਹੈ ਜਿਸ ਦਿਨ ਪਰਮੇਸ਼ੁਰ ਨੇ ਤੁਹਾਡੇ ਮੇਰੇ ਲਈ ਜਾਨ ਦਿੱਤੀ। ਅੱਜ ਕੁਝ ਲੋਕ ਗੁੱਡ ਫਰਾਈਡੇ ਦਾ ਦਿਨ, ਕੁਝ ਲੋਕ ਇਸ ਨੂੰ ਇੰਜੋਏ ਕਰਦੇ ਨੇ, ਕੁਝ ਲੋਕ ਗਮੀ ਦੇ ਵਿੱਚ ਸਾਂਝਾ ਕਰਦੇ ਨੇ। ਪਰ ਅੱਜ ਗਮੀ ਦੇ ਵਿੱਚ ਸਾਂਝਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜੇ ਲੋਕ ਗਮੀ ਦੇ ਵਿੱਚ ਸਾਂਝਾ ਕਰਦੇ ਨੇ ਇਸ ਦਿਨ ਨੂੰ, ਕਿਉਂਕਿ ਉਹ ਸੋਚਦੇ ਨੇ ਕਿ ਯਿਸੂ ਮਸੀਹ ਮਰਿਆ ਅੱਜ ਦੇ ਦਿਨ। ਪਰ ਜੇ ਅਸੀਂ ਵਚਨ ਨੂੰ ਬਰੀਕੀ ਦੇ ਨਾਲ ਜਾਣਦੇ ਹਾਂ ਤੇ ਪ੍ਰਭੂ ਦੇ ਕਲਾਮ 'ਚ ਲਿਖਿਆ, ਜੇ ਯਿਸੂ ਮਸੀਹ ਤੁਹਾਡੇ ਮੇਰੇ ਲਈ ਨਾ ਮਰਦਾ, ਤੁਹਾਨੂੰ ਮੈਨੂੰ ਪਾਪਾਂ ਤੋਂ ਮਾਫ਼ੀ ਔਰ ਜੀਵਨ ਨਹੀਂ ਮਿਲਣਾ ਸੀ। ਹਲੇਲੂਇਆ! ਅੱਜ ਇਹ ਖੁਸ਼ੀ ਦਾ ਦਿਨ ਹੈ ਕਿ ਪਰਮੇਸ਼ੁਰ ਨੇ ਆਪਣਾ ਇਕਲੌਤਾ ਪੁੱਤਰ ਤੁਹਾਡੇ ਮੇਰੇ ਲਈ ਬਲੀਦਾਨ ਕਰ ਦਿੱਤਾ ਕਿ ਜਿਹੜਾ ਵੀ ਉਹਦੇ 'ਤੇ ਵਿਸ਼ਵਾਸ ਕਰੇਗਾ ਉਹਦੇ ਪਾਪ ਮਾਫ਼ ਹੋ ਜਾਣਗੇ। ਅੱਜ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਅੱਜ ਖੁਸ਼ੀ ਦਾ ਦਿਨ ਹੈ ਕਿ ਖੁਦਾ ਨੇ ਤੁਹਾਡੇ ਮੇਰੇ ਲਈ ਜਾਨ ਦਿੱਤੀ, ਤੁਹਾਨੂੰ ਔਰ ਮੈਨੂੰ ਬਚਾਇਆ। ਹਲੇਲੂਇਆ! ਅਸੀਂ ਸਭ ਪਰਮੇਸ਼ੁਰ ਦਾ ਧੰਨਵਾਦ ਕਰਾਂਗੇ। ਰੋਮੀਓ ਅਸੀਂ ਪੜ੍ਹਾਂਗੇ 6:23 'ਚੋਂ। ਬੜੇ ਧਿਆਨ ਨਾਲ ਖੁਦਾ ਦੇ ਕਲਾਮ ਨੂੰ ਸੁਣਾਂਗੇ, ਕਿਉਂਕਿ ਪ੍ਰਭੂ ਨੇ ਵਾਅਦਾ ਕੀਤਾ ਹੈ, ਆਪਣੇ ਵਚਨ ਦੇ ਦੁਆਰਾ ਸਾਨੂੰ ਕਲੀਅਰ ਕੀਤਾ ਹੈ ਕਿ ਪਰਮੇਸ਼ੁਰ ਨੇ ਤੁਹਾਨੂੰ ਮੈਨੂੰ ਕਿੰਨਾ ਪ੍ਰੇਮ ਕੀਤਾ ਹੈ। ਹਲੇਲੂਇਆ! ਅਸੀਂ ਵਚਨ ਨੂੰ ਪੜ੍ਹਾਂਗੇ, ਜਿਸ ਤਰ੍ਹਾਂ ਲਿਖਿਆ ਰੋਮੀਓ 6:23 ਦੇ ਵਿੱਚ, ਪਾਪ ਦੀ ਮਜ਼ਦੂਰੀ ਤਾਂ ਮੌਤ ਹੈ, ਪਰ ਪਰਮੇਸ਼ੁਰ ਦੀ ਬਖਸ਼ਿਸ ਮਸੀਹ ਯਿਸੂ ਸਾਡੇ ਪ੍ਰਭੂ ਦੇ ਵਿੱਚ ਸਦੀਪਕ ਜੀਵਨ ਹੈ। ਹਲੇਲੂਇਆ! ਅਸੀਂ ਪ੍ਰਭੂ ਦੇ ਕਲਾਮ 'ਚੋਂ ਸਿੱਖਿਆ ਹੈ, ਖੁਦਾ ਦੀ ਆਵਾਜ਼ ਨੂੰ ਸੁਣਦੇ ਪਏ ਹਾਂ ਕਿ ਪਾਪ ਦੀ ਮਜ਼ਦੂਰੀ ਕੀ ਸੀ? ਮੌਤ ਸੀ। ਔਰ ਪਰਮੇਸ਼ੁਰ ਦੀ ਸਾਡੇ 'ਤੇ, ਤੁਹਾਡੇ 'ਤੇ, ਮੇਰੇ 'ਤੇ ਕਿਰਪਾ ਹੋਈ ਕਿ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਨੂੰ ਜੀਵਨ ਮਿਲਿਆ। ਹਲੇਲੂਇਆ! ਸਦੀਪਕ ਜੀਵਨ, ਸਦਾ ਦਾ ਜੀਵਨ, ਜੰਮਣ ਮਰਨ ਖਤਮ, ਖੁਦਾ ਦੇ ਨਾਲ ਰਹਿਣਾ, ਸਵਰਗਾਂ 'ਚ ਜਾਣਾ। ਜਿਹੜੇ ਵੀ ਲੋਕ ਅੱਜ ਤੌਬਾ ਕਰ ਚੁੱਕੇ ਨੇ, ਖੁਦਾ ਨੂੰ ਜੀਵਨ ਦੇ ਚੁੱਕੇ ਨੇ, ਜਿੰਨੇ ਵੀ ਲੋਕ ਪਰਮੇਸ਼ੁਰ ਦੇ ਕਲਾਮ ਦੇ ਉੱਪਰ ਵਿਸ਼ਵਾਸ ਕਰਦੇ ਨੇ, ਉਹ ਸਭ ਅੱਜ ਬਚਾਏ ਜਾ ਚੁੱਕੇ ਆ। ਹਲੇਲੂਇਆ! ਤੁਹਾਡੇ ਮੇਰੇ ਲਈ ਬਹੁਤ ਵੱਡਾ ਬਲੀਦਾਨ ਦਿੱਤਾ ਮੇਰੇ ਪਰਮੇਸ਼ੁਰ ਨੇ, ਤੁਹਾਡੇ ਮੇਰੇ ਲਈ ਉਹ ਮਰ ਗਿਆ, ਤੀਸਰੇ ਦਿਨ ਮੁਰਦਿਆਂ 'ਚੋਂ ਜੀ ਉੱਠਿਆ। ਇਸੇ ਲਈ ਅੱਜ ਅਸੀਂ ਗੁੱਡ ਫਰਾਈਡੇ ਮਨਾ ਰਹੇ ਹਾਂ ਕਿ ਅੱਜ ਦੇ ਦਿਨ ਉਹਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਕਿ ਮੇਰੇ ਬੱਚੇ ਬਚਾਏ ਜਾਣ। ਬੜੇ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਹੈਗਾ ਜਿਹੜਾ ਅੱਜ ਸਾਨੂੰ ਸੁਣਨ ਨੂੰ ਮਿਲਦਾ ਹੈ ਕਿ ਯਿਸੂ ਮਸੀਹ ਜੇ ਪਰਮੇਸ਼ੁਰ ਸੀ, ਜੋ ਪਰਮੇਸ਼ੁਰ ਦਾ ਪੁੱਤਰ ਸੀ, ਜੇ ਪਰਮੇਸ਼ੁਰ ਦੇ ਰੂਪ 'ਚ ਆਇਆ, ਕੁਵਾਰੀ ਕੰਨਿਆ ਦੁਆਰਾ ਉਹਨੇ ਜਨਮ ਲਿਆ, ਤੇ ਉਹ ਆਪਣੇ ਆਪ ਨੂੰ ਕਿਉਂ ਨਹੀਂ ਬਚਾ ਸਕਿਆ? ਹਲੇਲੂਇਆ! ਪਰ ਉਹ ਇਹ ਗੱਲ 'ਤੇ ਸੋਚਦੇ ਨੇ, ਪਰ ਉਹ ਇਹ ਗੱਲ ਨਹੀਂ ਸੋਚਦੇ, ਕਿਉਂਕਿ ਉਹਨਾਂ ਨੂੰ ਅਧੂਰਾ ਗਿਆਨ ਹੈ ਕਿ ਜਦੋਂ ਬਾਈਬਲ ਨਹੀਂ ਪੜ੍ਹੀ, ਕੋਈ ਕਿਸੇ ਦਾ ਗਿਆਨ ਸੁਣਿਆ ਜਾਂ ਕੋਈ ਗੱਲਾਂ ਸੁਣੀਆਂ ਨੇ, ਉਸ ਦੇ ਵਿਆਪ 'ਤੇ ਉਹ ਗੱਲ ਕਰਦੇ ਨੇ। ਪਰ ਜਿੱਦਣ ਉਸ ਦਿਨ ਪ੍ਰਭੂ ਦੇ ਕਲਾਮ ਨੂੰ ਪੜ੍ਹਨਗੇ, ਬਾਈਬਲ ਸਟੱਡੀ ਕਰਨਗੇ, ਤਾਂ ਉਹਨਾਂ ਨੂੰ ਸੱਚਮੁੱਚ ਉਹ ਸੱਚਾ ਗਿਆਨ ਮਿਲੇਗਾ ਕਿ ਯਿਸੂ ਚਾਨਣ ਹੈ, ਉਹ ਹਨੇਰਾ ਨਹੀਂ ਹੈ, ਉਹਨੂੰ ਕੋਈ ਵੀ ਛੁਪਾ ਨਹੀਂ ਸਕਦਾ। ਹਲੇਲੂਇਆ! ਅੱਜ ਅਸੀਂ ਜਾਣ ਚੁੱਕੇ ਹਾਂ, ਜਿੰਨੇ ਲੋਕ ਇਸ ਪਰਮੇਸ਼ੁਰ ਨੂੰ ਜਾਣਦੇ ਪਏ ਨੇ, ਜਿਹੜੇ ਮੇਰੇ ਭੈਣ ਭਰਾ ਮੇਰੀ ਆਵਾਜ਼ ਨੂੰ ਸੁਣਦੇ ਪਏ ਨੇ, ਉਹ ਸਭ ਇਹ ਗੱਲ ਨੂੰ ਜਾਣ ਚੁੱਕੇ ਹੈ ਕਿ ਯਿਸੂ ਮਸੀਹ ਦੀ ਕੁਰਬਾਨੀ ਦੇ ਨਾਲ ਅਸੀਂ ਬਚਾਏ ਗਏ ਹਾਂ ਉਸ ਪਾਪ ਦੀ ਸਜ਼ਾ ਤੋਂ, ਜਿਹੜੀ ਇੱਕ ਜਨ ਦੇ ਨਾਲ, ਇੱਕ ਦੀ ਗਲਤੀ ਦੇ ਕਰਕੇ ਉਹ ਪਾਪ ਦੀ ਸਜ਼ਾ ਸਾਨੂੰ ਸਾਰਿਆਂ ਨੂੰ ਕੀ ਮਿਲਣੀ ਸੀ, ਉਸ ਤੋਂ ਸਾਡੇ ਪਰਮੇਸ਼ੁਰ ਨੇ ਸਾਨੂੰ ਬਚਾ ਲਿਆ। ਹਲੇਲੂਇਆ! ਜਿਸ ਤਰ੍ਹਾਂ ਬੜੇ ਲੋਕ ਬੋਲਦੇ ਆ ਕਿ ਅੱਜ ਪਰਮੇਸ਼ੁਰ ਨੇ, ਜੋ ਪਰਮੇਸ਼ੁਰ ਸੀ ਤੇ ਉਹ ਬਚਾ ਕਿਉਂ ਨਹੀਂ ਸਕਿਆ, ਮੈਂ ਦੱਸਣਾ ਚਾਹੁੰਦਾ, ਕਿਉਂਕਿ ਜੇ ਉਹ ਪਰਮੇਸ਼ੁਰ ਤੁਹਾਨੂੰ ਮੈਨੂੰ ਬਚਾ ਲੈਂਦਾ, ਆਪਣੇ ਆਪ ਨੂੰ ਬਚਾ ਲੈਂਦਾ, ਤੇ ਤੁਹਾਨੂੰ ਮੈਨੂੰ ਉਹਨੇ ਨਹੀਂ ਸੀ ਬਚਾਉਣਾ। ਹਲੇਲੂਇਆ! ਅਸੀਂ ਬੜੇ
ਬੜੇ ਸਵਾਲ ਨੇ ਲੋਕਾਂ ਦੇ ਕਿ ਜੇ ਯੇਸ਼ੂ ਮਸੀਹ ਖੁਦ ਪਰਮੇਸ਼ਰ ਸੀ ਤਾਂ ਉਹ ਆਪਣੇ ਆਪ ਨੂੰ ਕਿਉਂ ਨਹੀਂ ਬਚਾ ਸਕਿਆ। ਕਿਉਂਕਿ ਤੁਹਾਨੂੰ ਔਰ ਮੈਨੂੰ ਇਹ ਸਾਰਿਆਂ ਨੂੰ ਇਹ ਸਵਾਲ ਸੁਣਨ ਨੂੰ ਮਿਲਦੇ ਆ। ਜਿਹੜੇ ਪ੍ਰਭੂ ਨੂੰ ਨਹੀਂ ਜਾਣਦੇ ਇਸ ਵੀਡੀਓ ਨੂੰ ਦੇਖ ਰਹੇ ਹੋ, ਪੂਰੀ ਦੇਖਿਓ, ਅੱਜ ਤੁਹਾਨੂੰ ਇਸ ਸਵਾਲ ਦਾ ਜਵਾਬ ਮਿਲੇਗਾ। ਹਾਲੇਲੂਯਾ। ਜੇ ਪਰਮੇਸ਼ਵਰ ਨਾ ਮਰਦਾ, ਬਾਈਬਲ ਦੱਸਦੀ ਹੈ ਸਾਡੇ ਪਾਪ ਮਾਫ ਨਹੀਂ ਸੀ ਹੋਣੇ। ਹਾਲੇਲੂਯਾ। ਜੇ ਖੁਦਾ ਜਾਨ ਨਾ ਦਿੰਦਾ, ਯੀਸ਼ੂ ਮਸੀਹ ਸਲੀਬ ਤੇ ਨਾ ਚੜਦਾ, ਤੇ ਤੁਹਾਡੇ ਔਰ ਮੇਰੇ ਪਾਪ ਮਾਫ ਨਹੀਂ ਹੋਣੇ ਸੀ। ਬਾਈਬਲ ਦੱਸਦੀ ਹੈ ਇੱਕ ਜਾਣੇ ਦੇ ਪਾਪ ਦੇ ਕਾਰਨ ਸਾਨੂੰ ਕੀ ਮਿਲੀ? ਮੌਤ ਦੀ ਸਜ਼ਾ। ਇੱਕ ਇਨਸਾਨ ਦੇ, ਜਿਹੜਾ ਆਦਮ, ਪਰਮੇਸ਼ਵਰ ਨੇ ਆਦਮ ਨੂੰ ਜਦੋਂ ਬਣਾਇਆ ਉਹਦੀ ਗਲਤੀ ਦਾ ਕਰਕੇ, ਉਹਦੇ ਪਾਪ ਦਾ ਕਰਕੇ ਸਭਨਾਂ ਦੇ ਉੱਪਰ ਉਹ ਪਾਪ ਦੀ ਸਜ਼ਾ ਆਈ। ਜਿੰਨੇ ਵੀ ਉਸ ਤੋਂ ਪੈਦਾ ਹੋਏ ਬੱਚੇ, ਸਭਨਾਂ ਦੇ ਅੰਦਰ ਉਹਦਾ ਬਲੱਡ ਦੇ ਦੁਆਰਾ ਪਾਪ ਚਲਾ ਗਿਆ। ਇਸ ਲਈ ਬਾਈਬਲ 'ਚ ਲਿਖਿਆ ਹੈ ਕਿ ਇੱਕ ਇਨਸਾਨ ਨੇ ਆਗਿਆਕਾਰੀ ਵਚਨ ਪੂਰਾ ਕੀਤਾ, ਪਰਮੇਸ਼ਵਰ ਪਵਿੱਤਰ ਕੁਆਰੀ ਕੰਨਿਆ ਦੇ ਦੁਆਰਾ ਉਹਨੇ ਜਨਮ ਲਿਆ, ਔਰ ਤੁਹਾਡੇ ਮੇਰੇ ਲਈ ਉਹ ਮਾਰਿਆ ਗਿਆ ਇੱਕ ਜਾਣੇ ਦੀ ਆਗਿਆਕਾਰੀ ਦਾ ਕਰਕੇ। ਅੱਜ ਅਸੀਂ ਸਭ ਉਸ ਪਾਪ ਦੀ ਗੁਲਾਮੀ ਤੋਂ ਆਜ਼ਾਦ ਹੋ ਚੁੱਕੇ ਹਾਂ। ਹਾਲੇਲੂਯਾ। ਇੱਕ ਜਾਣੇ ਦੀ, ਉਹ ਕੌਣ ਇਨਸਾਨ ਸੀ? ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ, ਜਿੰਦਾ ਪਰਮੇਸ਼ਵਰ, ਜਿਹੜਾ ਕੁਆਰੀ ਕੰਨਿਆ ਦੁਆਰਾ ਇਨਸਾਨ ਦੇ ਰੂਪ 'ਚ ਹੋ ਕੇ, ਪੁੱਤਰ ਦੇ ਰੂਪ 'ਚ ਉਹਨੇ ਕੀ ਕੀਤਾ? ਰੋਲ ਅਦਾ ਕੀਤਾ ਤੁਹਾਨੂੰ ਮੈਨੂੰ ਬਚਾਉਣ ਲਈ। ਹਾਲੇਲੂਯਾ। ਹੁਕਮ 'ਚ ਰਹਿ ਕੇ ਉਹ ਸਾਨੂੰ ਬਚਾਇਆ। ਅਸੀਂ ਖੁਦਾ ਦੇ ਕਲਾਮ ਨੂੰ, ਇੱਕ ਵਚਨ ਨੂੰ ਪੜ੍ਹਾਂਗੇ, ਰੋਮੀਓ 5:18 ਆਇਤ। ਬੜੇ ਧਿਆਨ ਨਾਲ ਸੁਣਾਂਗੇ ਖੁਦਾ ਦੇ ਕਲਾਮ ਨੂੰ। ਪ੍ਰਭੂ ਦੇ ਕਲਾਮ 'ਚ ਲਿਖਿਆ, ਪਰੰਤੂ ਜਿਵੇਂ ਇੱਕ ਅਪਰਾਧ ਦੇ ਕਾਰਨ ਸਭ ਮਨੁੱਖਾਂ ਉੱਤੇ ਦੋਸ਼ ਲੱਗਾ, ਇੱਕ ਇਨਸਾਨ ਦੇ ਕਾਰਨ ਤੁਹਾਡੇ ਮੇਰੇ ਉੱਪਰ ਦੋਸ਼ ਲੱਗਾ, ਅਸੀਂ ਸਭ ਪਾਪ ਦੇ ਵਿੱਚ ਚਲੇ ਗਏ, ਔਰ ਤਿਵੇਂ ਹੀ ਧਰਮ ਦੇ ਇੱਕ ਕੰਮ ਦੇ ਕਾਰਨ ਸਭ ਮਨੁੱਖਾਂ ਲਈ ਮਾਫੀ ਅਤੇ ਜੀਵਨ ਮਿਲਿਆ। ਹਾਲੇਲੂਯਾ। ਸਭ ਬੋਲੋ ਹਾਲੇਲੂਯਾ। ਅੱਜ ਸਾਨੂੰ ਇਹ ਸਮਝ ਲੱਗੀ ਹੈ ਕਿ ਇੱਕ ਜਨ ਦੇ ਕਾਰਨ ਅਸੀਂ ਪਾਪ 'ਚ ਚਲੇ ਗਏ, ਔਰ ਇੱਕ ਧਰਮੀ ਦੇ ਕਾਰਨ ਅਸੀਂ ਉਸ ਪਾਪ ਤੋਂ ਬਾਹਰ ਆ ਚੁੱਕੇ ਹਾਂ। ਅੱਜ ਉਹ ਦਿਨ ਹੈ, ਗੁੱਡ ਫਰਾਈਡੇ, ਕਿ ਜਿਹੜਾ ਯੀਸ਼ੂ ਮਸੀਹ ਉਹ ਧਰਮੀ ਜਨ ਸੀ, ਪਵਿੱਤਰ ਸੀ, ਕੁਆਰੀ ਕੰਨੇ ਦੇ ਦੁਆਰਾ ਉਹਨੇ ਜਨਮ ਲਿਆ ਤੁਹਾਨੂੰ ਔਰ ਮੈਨੂੰ ਬਚਾਉਣ ਵਾਸਤੇ। ਪਰਮੇਸ਼ਵਰ ਨੇ, ਅਸੀਂ ਬੜੀ ਵਾਰੀ ਵਚਨ ਨੂੰ ਸਾਂਝਾ ਵੀ ਕਰ ਚੁੱਕੇ ਹੋ, ਤੁਸੀਂ ਜਾਣਦੇ ਵੀ ਹੋ, ਯਹੂਨਾ 3:16 'ਚ ਲਿਖਿਆ, ਪੂਰੇ ਜਗਤ ਨੂੰ ਖੁਦਾ ਨੇ ਇੰਨਾ ਪ੍ਰੇਮ ਕੀਤਾ ਔਰ ਆਪਣਾ ਇੱਕ ਲੌਤਾ ਪੁੱਤਰ ਬਲੀਦਾਨ ਕਰ ਦਿੱਤਾ। ਹਾਲੇਲੂਯਾ। ਤੁਹਾਡੇ ਮੇਰੇ ਲਈ ਪਰਮੇਸ਼ਵਰ ਨੇ ਆਪਣਾ ਇੱਕ ਲੌਤਾ ਪੁੱਤਰ ਕੁਰਬਾਨ ਕਰ ਦਿੱਤਾ ਕਿ ਜਿਹੜੇ ਵੀ ਉਹਦੇ 'ਤੇ ਵਿਸ਼ਵਾਸ ਕਰਨਗੇ ਉਹ ਬਚਾਏ ਜਾਣਗੇ। ਹਾਲੇਲੂਯਾ। ਔਰ ਅੱਜ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਤੁਹਾਨੂੰ ਸੱਚਾ ਗਿਆਨ ਮਿਲ ਚੁੱਕਾ ਹੈ। ਯੀਸ਼ੂ ਮਸੀਹ ਚਾਨਣ ਹੈ। ਜਿਸ ਤਰ੍ਹਾਂ ਇੱਕ ਕਮਰੇ ਦੇ ਵਿੱਚ ਲਾਈਟ ਹੈ, ਰਾਤ ਨੂੰ ਅਸੀਂ ਬਲਬ ਨੂੰ ਜਗਾਉਂਦੇ ਹਾਂ ਅਤੇ ਜੇ ਉਹਨੂੰ ਅਸੀਂ ਔਫ ਕਰਦੇ ਹਾਂ ਤਾਂ ਸਾਰਾ ਹਨੇਰਾ ਹੋ ਜਾਂਦਾ। ਜਦੋਂ ਉਹਨੂੰ ਜਗਾਉਂਦੇ ਉਹ ਚਮਕਦਾ ਹੈ। ਯੀਸ਼ੂ ਜੋਤੀ ਹੈ, ਜਗਤ ਦੀ ਜੋਤੀ, ਜਿਹੜਾ ਉੱਤੇ ਵਿਸ਼ਵਾਸ ਕਰਦਾ ਉਹ ਚਮਕੇਗਾ। ਹਾਲੇਲੂਯਾ। ਅੱਜ ਤੋਂ 10 ਸਾਲ ਪਿੱਛੇ ਜਾਵਾਂਗੇ, ਯੀਸ਼ੂ ਮਸੀਹ ਦਾ ਇੰਨਾ ਨਾਮ ਨਹੀਂ ਸੀ, ਬਹੁਤ ਘੱਟ ਸੀ। ਅੱਜ ਤੁਸੀਂ ਦੇਖ ਰਹੇ ਹੋ ਕਿ ਯੀਸ਼ੂ ਹਰ ਘਰ ਦੇ ਵਿੱਚ, ਦੋ ਪਰਿਵਾਰ ਛੱਡ ਕੇ ਤੀਸਰੇ ਪਰਿਵਾਰ ਦੇ ਕੋਲ ਯੀਸ਼ੂ ਮਸੀਹ ਦਾ ਗਿਆਨ ਪਹੁੰਚ ਚੁੱਕਾ ਹੈ, ਸੱਚਾ ਨਾਮ ਪਹੁੰਚ ਚੁੱਕਾ, ਇਹਨੂੰ ਅਸੀਂ ਲੁਕਾ ਨਹੀਂ ਸਕਦੇ। ਹਾਲੇਲੂਯਾ। ਅਤੇ ਮੇਰੀ ਬੇਨਤੀ ਹੈ ਅੱਜ ਜਿੰਨੇ ਵੀ ਲੋਕ ਇਸ ਗੁੱਡ ਫਰਾਈਡੇ ਦੇ ਵਿੱਚ ਇੰਜੋਏ ਕਰ ਰਹੇ ਹੋ, ਪ੍ਰਾਰਥਨਾ ਕਰਨ, ਪੂਰੇ ਦੇਸ਼ ਲਈ, ਨਗਰ ਲਈ ਪ੍ਰਾਰਥਨਾ ਕਰਨ। ਮੈਂ ਇਸੇ ਲਈ ਬੋਲਦਾ, ਕਰੋਨਾ ਵਾਇਰਸ ਬਿਮਾਰੀਆਂ, ਜਿਹੜੇ ਲੋਕ ਪਾਪੀ ਆ, ਜਿਹੜੇ ਪਾਪਾਂ ਤੋਂ ਮਨ ਨਹੀਂ ਫਰਾ ਰਹੇ, ਜਿਹੜੇ ਪਾਪ ਕਰਦੇ ਪਏ ਨੇ, ਉਹਨਾਂ ਦੇ ਉੱਪਰ ਇਹ ਬਿਮਾਰੀ ਦਾ ਅਧਿਕਾਰ ਹੈ। ਜਿਹੜੇ ਪ੍ਰਭੂ ਨੂੰ ਜੀਵਨ ਦੇ ਚੁੱਕੇ ਆ, ਪਾਪਾਂ ਤੋਂ ਤੌਬਾ ਕਰ ਚੁੱਕੇ, ਉਹਨਾਂ ਨੂੰ ਇਹ ਬਿਮਾਰੀ ਛੂ ਵੀ ਨਹੀਂ ਸਕਦੀ ਯਿਸੂ ਦੇ ਨਾਮ 'ਚ। ਉਹਨਾਂ ਨੇ ਵਾਅਦਾ ਕੀਤਾ, ਇਹਦਾ ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਹੀਂ ਕਰ ਸਕਦੀ। ਜੇ ਤੁਹਾਡਾ ਵਿਸ਼ਵਾਸ ਮੇਰੇ 'ਤੇ ਹੈ, ਖੁਦਾ ਦੇ ਕਲਾਮ 'ਤੇ ਹੈ, ਜੇ ਤੁਹਾਡੇ ਅੰਦਰ ਡਰ ਹੈ ਪਰਮੇਸ਼ੁਰ, ਮੈਂ ਇਸੇ ਲਈ ਬੋਲਦਾ, ਜਿੰਨੇ ਵੀ ਲੋਕ ਪ੍ਰਭੂ ਦੇ ਦਾਸ ਮੇਰੀ ਆਵਾਜ਼ ਨੂੰ ਸੁਣਦੇ ਪਏ ਨੇ, ਅਸੀਂ ਜ਼ਰੂਰ ਇਹ ਵਚਨ ਪੂਰਾ ਕਰਾਂਗੇ। ਖੁਦਾ ਨੇ ਕਿਹਾ ਕੁਝ ਸਮੇਂ ਲਈ ਤੋਂ ਆਪਣੇ ਆਪ ਨੂੰ
ਕੋਠੜੀ 'ਚ ਬੰਦ ਕਰ ਲਕਾ। ਅਸੀਂ ਇਸ ਵਚਨ ਨੂੰ ਵੀ ਪੂਰਾ ਕਰਾਂਗੇ ਜਿੱਥੇ ਸਾਨੂੰ ਲੋੜ ਪੈਂਦੀ ਹੈ। ਕੁਝ ਹੋਰ ਵੀ ਵਚਨ ਖੁਦਾ ਨੇ ਦਿੱਤੇ ਆ ਸਾਨੂੰ ਕਿ ਉਹ ਵੀ ਵਚਨ ਅਸੀਂ ਪੜ੍ਹਾਂਗੇ, ਉਹਨਾਂ ਨੂੰ ਵੀ ਸਮਝਾਂਗੇ ਕਿ ਪ੍ਰਭੂ ਨੇ ਕਿਹਾ ਮੈਂ ਤੇਰੇ ਅੰਗ 'ਤੇ ਸੰਗ, ਹੈ ਨਾ, ਮੈਂ ਪ੍ਰਭੂ ਨੇ ਕਿਹਾ ਤੂੰ ਧਰਮ 'ਤੇ ਰਾਜ ਦੀ ਕਰ ਖੋਜ ਕਰ। ਅੱਜ ਜਿਹੜੇ ਲੋਕ ਸਾਨੂੰ ਮਿਲ ਰਹੇ ਨੇ, ਦੁਖੀ ਨੇ, ਪਰੇਸ਼ਾਨ ਨੇ, ਗਰੀਬ ਨੇ, ਅਸੀਂ ਉਹਨਾਂ ਨੂੰ ਆਤਮਾ ਦੇ ਵਿੱਚ ਰਹਿ ਕੇ, ਕਾਨੂੰਨੀ ਕਾਰਵਾਈ ਵਿੱਚ ਰਹਿ ਕੇ ਅਸੀਂ ਉਹਨਾਂ ਨੂੰ ਮਿਲ ਸਕਦੇ ਹਾਂ, ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਕਿਉਂਕਿ ਖੁਦਾ ਤੁਹਾਡੇ ਔਰ ਮੇਰੇ ਦੁਆਰਾ ਆਪਣਾ ਕੰਮ ਕਰਨਾ ਚਾਹੁੰਦਾ ਹੈ। ਹਾਲੇਲੂਆ। ਜਿੱਥੇ ਲੋੜ ਹੈ ਉੱਥੇ ਆਤਮਾ 'ਚ ਰਹਿ ਕੇ ਅਸੀਂ ਜਾਵਾਂਗੇ। ਤੁਹਾਡੇ ਔਰ ਮੇਰੇ ਉੱਪਰ ਕੋਈ ਬਿਮਾਰੀ ਦਾ ਅਧਿਕਾਰ ਨਹੀਂ ਹੈ, ਖੁਦਾ ਰਖਵਾਲੀ ਕਰੇਗਾ। ਜੀਜਸ ਦੇ ਲਹੂ 'ਚ ਕਵਰ ਕਰਕੇ ਜਾਓ ਜਿੱਥੇ ਤੁਸੀਂ ਪ੍ਰਭੂ ਦੇ ਕੰਮ ਲਈ ਨਿਕਲ ਰਹੇ ਹੋ, ਔਰ ਕਦੇ ਵੀ ਕੋਈ ਬਿਮਾਰੀ ਤੁਹਾਨੂੰ ਟੱਚ ਨਹੀਂ ਕਰ ਸਕਦੀ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਆ। ਔਰ ਇਹ ਮੇਰਾ ਵਿਸ਼ਵਾਸ ਹੈ ਅੱਜ ਦਾ ਜਿਹੜਾ ਕਲਾਮ ਹੈ, ਅੱਜ ਦਾ ਦਿਨ ਹੈ, ਅਸੀਂ ਸਭ ਜਾਣੇ ਇਸ ਦਿਨ ਨੂੰ ਮਨਾਵਾਂਗੇ। ਖੁਸ਼ੀ ਦਾ ਦਿਨ ਹੈ ਕਿ ਅਸੀਂ ਸਭ ਪਾਪ ਤੋਂ ਬਚਾਏ ਗਏ ਹਾਂ ਯਿਸੂ ਮਸੀਹ ਦੀ ਕੁਰਬਾਨੀ ਦਾ ਕਰਕੇ। ਤੁਹਾਨੂੰ ਮੈਨੂੰ ਸਵਰਗਾਂ ਦਾ ਜੀਵਨ ਮਿਲਿਆ, ਸਦੀਪਕ ਜੀਵਨ ਮਿਲਿਆ, ਔਰ ਪ੍ਰਭੂ ਦਾ ਬਹੁਤ ਧੰਨਵਾਦ ਹੈ ਕਿ ਖੁਦਾ ਨੇ ਸਾਨੂੰ ਇੰਨਾ ਪ੍ਰੇਮ ਕੀਤਾ ਔਰ ਅਸੀਂ ਸਭ ਬਚਾਏ ਗਏ ਹਾਂ। ਆਮੀਨ। ਤਾਂ ਪਰਮੇਸ਼ੁਰ ਤੁਹਾਨੂੰ ਸੰਭਾਲ ਕੇ ਰੱਖੇ ਇਹਨਾਂ ਦਿਨਾਂ 'ਚ। ਬਸ ਜਲਦੀ ਆਪਾਂ ਸਭ ਜਾਣੇ ਚਰਚਾਂ 'ਚ ਇਕੱਠੇ ਹੋਵਾਂਗੇ। ਉਹਨਾਂ ਸਮਾਂ ਅਸੀਂ ਕਾਨੂੰਨ ਦੇ ਅਧੀਨ ਰਹਿ ਕੇ, ਸਰਕਾਰ ਦੇ ਅਧੀਨ ਰਹਿ ਕੇ, ਅਸੀਂ ਵਚਨ 'ਚ ਰਹਿ ਕੇ ਖੁਦਾ ਦੀ ਮਹਿਮਾ ਕਰਾਂਗੇ, ਘਰਾਂ 'ਚ ਬੈਠ ਕੇ ਪ੍ਰਾਰਥਨਾ ਕਰਾਂਗੇ ਔਰ ਪੂਰੇ ਜਗਤ ਲਈ ਪ੍ਰਾਰਥਨਾ ਕਰਾਂਗੇ। ਅੱਜ ਅਸੀਂ ਸਭ ਪ੍ਰਾਰਥਨਾ ਕਰਨ ਜਾ ਰਹੇ ਹਾਂ, ਔਰ ਸਭ ਮੇਰੇ ਨਾਲ ਇੱਕ ਮਨ ਹੋ ਜਾਓ। ਜਿਨ੍ਹਾਂ ਨੇ ਖੁਦਾ ਨੂੰ ਜੀਵਨ ਨਹੀਂ ਦਿੱਤਾ, ਅੱਜ ਦਾ ਵਚਨ ਤੁਸੀਂ ਸੁਣਿਆ ਕਿ ਯਿਸੂ ਮਸੀਹ ਕਿਸੇ ਦਾ ਧਰਮ ਜਾਤ ਬਦਲਣ ਵਾਸਤੇ ਨਹੀਂ ਆਇਆ, ਉਹ ਜੀਵਨ ਦੇਣ ਵਾਸਤੇ ਆਇਆ। ਹਾਲੇਲੂਆ। ਸਭ ਜਾਣੇ ਜਿਹੜੇ ਵਿਸ਼ਵਾਸ ਕਰ ਰਹੇ ਨੇ, ਖੁਦਾ ਮੈਂ ਆਪਣਾ ਜੀਵਨ ਤੈਨੂੰ ਦਿੰਦਾ ਵਾਂ, ਮੈਂ ਜਾਣ ਚੁੱਕਾ ਯਿਸੂ ਧਰਮ ਨਹੀਂ ਚੇਂਜ ਕਰਦਾ, ਉਹ ਜੀਵਨ ਚੇਂਜ ਕਰਦਾ ਹੈ, ਮੈਂ ਜਾਣ ਚੁੱਕਾ ਵਾਂ ਕਿ ਮੈਂ ਪਾਪੀ ਹਾਂ, ਤੂੰ ਮੇਰੇ ਪਾਪਾਂ ਲਈ ਜਾਨ ਦਿੱਤੀ, ਮਾਰਿਆ ਗਿਆ, ਤੀਜੇ ਦਿਨ ਜਿੰਦਾ ਹੋ ਚੁੱਕਾ ਵਾਂ, ਮੈਂ ਵਿਸ਼ਵਾਸ ਕਰਦਾ ਵਾਂ ਤੇਰੇ ਲਹੂ ਨਾਲ ਮੈਂ ਬਚਾਇਆ ਜਾ ਚੁੱਕਾ ਵਾਂ, ਸੱਚਮੁੱਚ ਉਹਦਾ ਜੀਵਨ ਬਚਾਇਆ ਜਾ ਚੁੱਕਾ। ਜਿਨ੍ਹਾਂ ਨੇ ਵੀ ਇਹ ਅੰਗੀਕਾਰ ਕੀਤਾ ਹੈ ਮੇਰੇ ਪਿੱਛੇ, ਉਹ ਸਭ ਬਚਾਏ ਜਾ ਚੁੱਕੇ ਆ ਯਿਸੂ ਦੇ ਨਾਮ ਦੇ ਵਿੱਚ। ਆਮੀਨ। ਮੈਂ ਸਭਨਾਂ ਲਈ ਪ੍ਰਾਰਥਨਾ ਕਰੂੰਗਾ, ਇੱਕ ਮਨ ਹੋ ਜਾਓ ਮੇਰੇ ਨਾਲ, ਭਾਵੇਂ ਉਹ ਕਰੋਨਾ ਵਾਇਰਸ ਦੇ ਨਾਲ ਤੁਸੀਂ ਗ੍ਰਿਸ ਤੋਂ, ਕਿਸੇ ਵੀ ਬਿਮਾਰੀ ਦੇ ਨਾਲ। ਇਹ ਪ੍ਰਾਰਥਨਾ ਜਿੰਨੇ ਵੀ ਲੋਕ ਇਹ ਤੌਬਾ ਕਰ ਚੁੱਕੇ ਆ, ਪਹਿਲਾਂ ਜੋ ਮੈਂ ਅੰਗੀਕਾਰ ਕਰਾਇਆ ਕਰ ਚੁੱਕੇ ਨੇ, ਉਹਨਾਂ ਦੇ ਉੱਪਰ ਇਹ ਪ੍ਰਾਰਥਨਾ ਕੰਮ ਕਰੇਗੀ, 100% ਕਰੇਗੀ। ਤੁਸੀਂ ਗਵਾਹੀਆਂ ਦਿਓਗੇ, ਜਿਹੜਾ ਯੂਟਿਊਬ ਨੰਬਰ ਹੈ ਉੱਥੋਂ ਤੁਸੀਂ ਉਹ ਨੰਬਰਾਂ ਦੇ ਉੱਪਰ ਗਵਾਹੀਆਂ ਆਪਣੀਆਂ ਸ਼ੇਅਰ ਕਰ ਸਕਦੇ ਹੋ। ਮੈਂ ਤੁਹਾਡੇ ਸਭਨਾਂ ਲਈ ਪ੍ਰਾਰਥਨਾ ਕਰੂੰਗਾ, ਮੈਂ ਖੁਦਾ ਦਾ ਦਾਸ ਹੋਣ ਦੇ ਨਾਂ 'ਤੇ ਬੋਲਣ ਡਿਆਂ, ਕਿਉਂਕਿ ਮੇਰੇ ਦੁਆਰਾ ਪਰਮੇਸ਼ੁਰ ਦਾ ਆਤਮਾ ਬੋਲ ਰਿਹਾ ਕਿ ਤੁਸੀਂ ਇੱਕ ਮਨ ਹੋ ਜਾਓ, ਇਹ ਪ੍ਰਾਰਥਨਾ ਔਨ ਦੀ ਸਪੋਰਟ ਤੁਹਾਡੇ ਉੱਪਰ ਕੰਮ ਕਰੇਗੀ। ਹਾਲੇਲੂਆ। ਅਤੇ ਅਸੀਂ ਇੱਕ ਮਨ ਹੋ ਜਾਵਾਂਗੇ। ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਪ੍ਰਭੂ, ਇਹ ਬੱਚਿਆਂ ਨੂੰ ਮੈਂ ਤੇਰੀ ਹਜ਼ੂਰੀ 'ਚ ਲੈ ਕੇ ਆਉਣਾ ਪਿਤਾ, ਪੂਰੇ ਜਗਤ ਨੂੰ, ਦੇਸ਼ਾਂ ਨੂੰ ਪਿਤਾ। ਅੱਜ ਜੋ ਵੀ ਇਹ ਮਾਹੌਲ ਹੈ, ਕਰੋਨਾ ਵਾਇਰਸ ਜੋ ਬਿਮਾਰੀ ਹੈ ਪ੍ਰਭੂ, ਜੋ ਵਾਇਰਸ ਹੈ, ਅੱਜ ਮੈਂ ਉਸ ਵਾਇਰਸ ਨੂੰ ਪ੍ਰਭੂ ਤੇਰੀ ਅੱਗ ਦਿੰਦਾ, ਉਹਨੂੰ ਮੈਂ ਭਸਮ ਕਰਦਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਆਊਟ ਇਨ ਦਾ ਨੇਮ ਆਫ ਜੀਸਸ ਕ੍ਰਾਈਸਟ। ਇਹ ਵਾਇਰਸ ਜਿਨ੍ਹਾਂ ਦੀ ਬਾਡੀਆਂ 'ਚ ਕੰਮ ਕਰ ਰਿਹਾ, ਮੇਰੀ ਆਵਾਜ਼ ਨੂੰ ਸੁਣੇ, ਇਹ ਬਾਡੀਆਂ ਨੂੰ ਛੱਡ ਚੱਲਦਾ ਫਾਇਸ਼ੂ ਦੇ ਨਾਮ 'ਚ। ਮੈਂ ਪ੍ਰਾਰਥਨਾ ਕਰਦਾ ਖੁਦਾ ਦਾ ਦਾਸ ਹੋਣ ਦੇ ਨਾਤੇ, ਰੀ ਮਸਾਲਾ ਬਾਬਾ ਤਾਲਾ ਹੋਰ ਰਾਚਾ ਬਾਰ ਬਾਰ ਹੋਰ ਰਮੀ ਸਾਕਾ ਤਰੀਕਾ ਲਬਾ ਹਮਲੀ ਸ਼ੋਕਾ ਤਰੀਕਾ ਲਬਾ ਹਰ ਬਾਤ ਰਿਆ। ਪ੍ਰਭੂ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ, ਯੂਟਿਊਬ 'ਤੇ ਮੈਨੂੰ ਦੇਖ ਰਹੇ ਨੇ ਖੁਦਾ, ਇਹ ਤੇਰੀ ਆਵਾਜ਼ ਹੈ, ਜਿੰਨੇ ਵਿਸ਼ਵਾਸ ਕਰ ਰਹੇ ਨੇ ਇੱਕ ਮਨ ਹੋ ਚੁੱਕੇ ਨੇ ਖੁਦਾ, ਇਹ ਪਵਿੱਤਰ ਆਤਮਾ ਉਹਨਾਂ ਦੇ ਜੀਵਨ 'ਚ ਕਾਰਿਆ ਕਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਖੁਦਾ ਦਾ ਕਲਾਮ ਉਹਨਾਂ ਦੇ ਜੀਵਨ 'ਚ ਕਾਰਿਆ ਕਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਪ੍ਰਾਰਥਨਾ ਕਰਦਾ ਪ੍ਰਭੂ ਦਾ ਦਾਸ ਹੋਣ ਦੇ ਨਾਂ 'ਤੇ ਖੁਦਾ, ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਤੇਰਾ ਅਭਿਸ਼ੇਕ ਉਹਨਾਂ ਨੂੰ ਟੱਚ ਕਰੇ ਯਿਸੂ ਦੇ ਨਾਮ ਵਿੱਚ, ਆਊਟ ਇਨ ਦਾ ਨੇਮ ਆਫ ਜੀਸਸ ਕ੍ਰਾਈਸਟ। ਜੋੜਾਂ ਦੀ ਪ੍ਰੋਬਲਮ, ਗੋਡਿਆਂ ਦੀ ਪ੍ਰੋਬਲਮ, ਦਾੜਾਂ ਦੀ ਪ੍ਰੋਬਲਮ, ਅਸਤਮੇ ਦੀ ਪ੍ਰੋਬਲਮ, ਕੈਂਸਰ ਦੀ, ਹਰ ਉਹ ਬਿਮਾਰੀ ਦੇ ਰੋਗੀ ਚੰਗੇ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਲ। ਮੈਂ ਪ੍ਰਾਰਥਨਾ ਕਰਦਾ ਕਰੋਨਾ ਵਾਇਰਸ ਇਹਨਾਂ ਬਾਡੀ ਨੂੰ ਛੱਡ ਕੇ ਜਾ ਯਿਸੂ ਦੇ ਨਾਲ, ਡਾਕਟਰਾਂ ਵਾਸਤੇ, ਪੂਰੀਆਂ ਸਰਕਾਰਾਂ ਵਾਸਤੇ, ਮੰਤਰੀਆਂ ਵਾਸਤੇ, ਪ੍ਰਭੂ ਜਿੰਨੇ ਵੀ ਲੋਕ ਤੇਰੇ ਡਾਕਟਰ, ਪੂਰੀ ਟੀਮ, ਜਿੰਨੇ ਵੀ ਕੰਮ ਕਰ ਰਹੇ ਨੇ, ਜਿੰਨੇ ਵੀ ਮੁਲਾਜ਼ਮ ਕੰਮ ਕਰ ਰਹੇ ਨੇ, ਸਭਨਾਂ ਨੂੰ ਤੇਰੇ ਲਹੂ ਦੇ ਵਿੱਚ ਛੁਪਾ ਦਿੰਦਾ ਮੈਂ ਪ੍ਰਭੂ ਯਿਸੂ ਦੇ ਨਾਮ ਦੇ, ਪ੍ਰਭੂ ਦੇ ਲਹੂ 'ਚ ਛੁਪਾ ਦਿੰਦਾ ਵਾ। ਇਹ ਬਿਮਾਰੀ ਉਹਨਾਂ ਦੇ ਅੰਦਰ ਇੰਟਰ ਨਾ ਕਰ ਪਾਏ, ਕਰੋਨਾ ਵਾਇਰਸ ਇੰਟਰ ਨਾ ਕਰ ਪਾਏ ਯਿਸੂ ਦੇ ਨਾਮ ਦੇ ਵਿੱਚ। ਮੈਂ ਸਭਨਾਂ ਨੂੰ ਤੇਰੇ ਲਹੂ 'ਚ ਛੁਪਾ ਦੇਣਾ ਖੁਦਾ, ਸਿਰ ਤੋਂ ਲੈ ਕੇ ਪੈਰਾਂ 'ਚ ਉਹਨਾਂ ਦੀ ਬਾਡੀ ਲਹੂ 'ਚ ਕਵਰ ਕਰ ਦੇਣਾ, ਤੇਰੀ ਅੱਗ ਦਿੰਦਾ ਭਸਮ ਹੋ ਜਾਏ ਵਾਇਰਸ ਯਿਸੂ ਮਸੀਹ ਦੇ ਨਾਮ 'ਚ, ਆਊਟ ਇਨ ਦਾ ਨੇਮ ਆਫ ਜੀਸਸ ਕ੍ਰਾਈਸਟ। ਸ਼ੂਗਰ, ਥਾਇਰਾਇਡ, ਕਬਜ਼, ਬਵਾਸੀਰ, ਜਾ ਯਿਸੂ ਦੇ ਨਾਮ ਦੇ ਵਿੱਚ। ਹਰ ਬੰਧਨ ਟੁੱਟ ਜਾਏ, ਰੀੜ ਦੀ ਹੱਡੀ ਪ੍ਰੋਬਲਮ, ਜੋੜਾਂ ਦੀ ਪ੍ਰੋਬਲਮ ਜਾਏ, ਮੈਂਟਲੀ ਪ੍ਰੋਬਲਮ ਜਾ ਯਿਸੂ ਦੇ ਨਾਮ 'ਚ, ਆਊਟ ਇਨ ਦਾ ਨੇਮ ਆਫ ਜੀਸਸ ਕ੍ਰਾਈਸਟ।
ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਮ 'ਚ ਪੂਰੇ ਜਗਤ ਨੂੰ ਤੇਰੇ ਲਹੂ 'ਚ ਕਵਰ ਕਰਦਾ ਆਪਣੇ ਆਪ ਨੂੰ ਪ੍ਰਭੂ। ਦਿਆ ਕਰ ਏ ਪ੍ਰਭਾ ਤੇ, ਰਹਿਮ ਕਰ ਮੇਰੇ ਯਹੋਵਾ ਪਰਮੇਸ਼ਵਰ, ਇਹਨਾਂ ਨੂੰ ਬਚਾ ਮੇਰੇ ਯਹੋਵਾ, ਇਹਨਾਂ ਨੂੰ ਮੌਕਾ ਦੇ ਪ੍ਰਭੂ ਤੌਬਾ ਕਰਨ ਦਾ ਖੁਦਾ। ਤੇਰੇ ਨਾਮ ਨੂੰ ਮਹਿਮਾ ਮਿਲੇ ਪਿਤਾ, ਤੂੰ ਜਿਉਂਦਾ ਪਰਮੇਸ਼ਵਰ, ਤੂੰ ਦਿਖਾਇਆ ਇਹਨਾਂ ਦਿਨਾਂ 'ਚ ਪੂਰੇ ਦੇਸ਼ ਪ੍ਰਭੂ ਇਸ ਬਿਮਾਰੀ ਤੋਂ ਪਿਤਾ, ਪੂਰੇ ਦੇਸ਼ਾਂ ਦੇ ਵਿੱਚ ਤੇਰਾ ਖੌਫ ਹੈ ਖੁਦਾ, ਜਿਹਦਾ ਜਿਹਦਾ ਪਾਪ ਵਧਿਆ ਸੱਚਮੁੱਚ ਤੇਰਾ ਕ੍ਰੋਧ ਦੇਖਿਆ ਸੀ ਪ੍ਰਭੂ। ਦਿਆ ਕਰ ਮੇਰੇ ਪਿਤਾ, ਕ੍ਰੋਧ ਤੇਰਾ ਸ਼ਾਂਤ ਹੋਵੇ ਯਿਸੂ ਦੇ ਨਾਮ 'ਚ ਖੁਦਾ। ਦਿਆ ਕਰ, ਤੂੰ ਮੇਰੀ ਬੇਨਤੀ ਨੂੰ ਸੁਣਿਆ ਪ੍ਰਭੂ, ਤੇਰੇ ਲਹੂ 'ਚ ਕਵਰ ਕਰਦਾ ਔਰ ਪਿਤਾ ਪੂਰੇ ਦੇਸ਼ਾਂ ਨੂੰ ਤੂੰ ਪਿਤਾ ਪੂਰੇ ਦੇਸ਼ਾਂ ਨੂੰ ਤੇਰੇ ਹੱਥਾਂ 'ਚ ਦਿੰਦਾ ਪ੍ਰਭੂ, ਸੰਭਾਲ ਕੇ ਰੱਖਣਾ, ਤੂੰ ਮੇਰੀ ਬੇਨਤੀ ਨੂੰ ਸੁਣਿਆ, ਯਿਸੂ ਦੇ ਨਾਮ 'ਚ ਮੰਗਦੇ ਹਾਂ, ਆਮੀਨ ਆਮੀਨ ਆਮੀਨ। ਸਭ ਜਣੇ ਧੰਨਵਾਦ ਕਰੋ, ਥੈਂਕਸ ਥੈਂਕਸ ਕਰੋ ਜੀਜਸ ਦਾ, ਥੈਂਕ ਯੂ ਬੋਲੋ, ਥੈਂਕ ਯੂ, ਹਾਲੇਲੂਇਆ। ਅੱਜ ਸੀਦਾ ਜੋ ਅਸੀਂ ਕਰ ਸਕੇ ਹਾਂ ਮੈਂ ਤੁਹਾਡੇ ਨਾਲ ਸਾਂਝਾ ਕਰਾਂ, ਕਿਉਂਕਿ ਅੱਜ ਤੁਹਾਡੀ ਲੋੜ ਹੈ ਔਰ ਜਦੋਂ ਤੁਸੀਂ ਵਚਨ ਪੂਰਾ ਕਰੋਗੇ ਤੁਹਾਡੇ ਲਈ ਕਾਸ਼ ਦੀਆਂ ਖਿੜਕੀਆਂ ਖੁੱਲ੍ਹ ਜਾਣਗੀਆਂ, ਹਾਲੇਲੂਇਆ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਕਰ ਰਹੇ ਹਾਂ ਔਰ ਜਦੋਂ ਇਹ ਮਿਨਿਸਟਰੀ ਚਾਲੂ ਹੋਈ ਹੈ ਅਸੀਂ ਕੋਈ ਵੀ ਅਕਾਊਂਟ ਨੰਬਰ ਨਹੀਂ ਦਿੱਤਾ, ਕਿਉਂਕਿ ਕਦੀ ਸਾਨੂੰ ਇਹ ਜ਼ਰੂਰਤ ਨਹੀਂ ਪਈ, ਸਾਰਾ ਕੁਝ ਪਰਮੇਸ਼ਵਰ ਕਰ ਰਿਹਾ ਸੀ, ਮਿਨਿਸਟਰੀ ਦੇ ਵਿੱਚੋਂ ਹੀ, ਭਵਨ ਦੇ ਵਿੱਚੋਂ ਹੀ ਸਭ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਸੀ, ਹਾਲੇਲੂਇਆ। ਮੇਰੀ ਬੇਨਤੀ ਹੈ ਕਿ ਜਿਹੜੇ ਵੀ ਲੋਕ ਇਸ ਆਵਾਜ਼ ਨੂੰ ਸੁਣਦੇ ਪਏ ਨੇ, ਖੁਦਾ ਦੇ ਵਚਨ ਨੂੰ, ਉਹਦੀ ਆਵਾਜ਼ ਨੂੰ, ਬੜੇ ਮਨ ਤੋਂ ਇਸ ਆਵਾਜ਼ ਨੂੰ ਸੁਣਨ, ਕਿ ਪਿਛਲੇ ਦਿਨਾਂ 'ਚ ਜੋ ਵੀ ਕੀਤਾ ਅਸੀਂ ਗੁਪਤ ਕੀਤਾ, ਔਰ ਰਾਸ਼ਨ ਵਿਧਵਾ ਲਈ, ਗਰੀਬ ਲੋਕਾਂ ਲਈ ਜੋ ਵੀ ਅੱਜ ਅਸੀਂ ਤਾਂ ਕਰ ਪਾਏ ਹਾਂ, ਉਹ ਉਹਦੀ ਕਿਰਪਾ ਦੇ ਨਾਲ ਹੋਇਆ ਸਾਰਾ ਕੁਝ। ਅਤੇ ਅੱਜ ਮੇਰੀ ਬੇਨਤੀ ਹੈ ਕਿ ਕੁਝ ਫੋਟੋਆਂ ਅਸੀਂ ਦਿਖਾਉਣਾ ਚਾਹੁੰਦੇ ਹਾਂ ਤੁਹਾਨੂੰ, ਜੋ ਪਿਛਲੇ ਆ ਕੁਝ ਦਿਨਾਂ ਤੋਂ ਜਦੋਂ ਸਮਾਂ ਇਹ ਹਾਲਾਤ ਹੋਏ ਆ ਪੰਜਾਬ ਦੇ ਵਿੱਚ, ਬੜੇ ਲੋਕਾਂ ਨੂੰ ਜ਼ਰੂਰਤ ਹੈ ਕਿ ਜਿਹੜੇ ਲੋਕ ਸਵੇਰੇ ਦਿਹਾੜੀ ਲਾਉਂਦੇ ਸੀ, ਸ਼ਾਮਾਂ ਨੂੰ ਆਪਣੇ ਘਰ 'ਚ ਖਾਣਾ ਲੈ ਕੇ ਆਉਂਦੇ ਖਾਂਦੇ ਸੀ, ਉਹਨਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਉਹਨਾਂ ਲੋਕਾਂ ਲਈ ਪਲੀਜ਼ ਅਸੀਂ ਸਾਰੇ ਮਿਲ ਕੇ ਖੜ੍ਹੇ ਹੋਵਾਂਗੇ। ਜਦੋਂ ਸਾਨੂੰ ਉਹਨਾਂ ਦੀ ਜਾਣਕਾਰੀ ਮਿਲੀ, ਪ੍ਰੇਅਰ ਟਾਵਰ ਨੰਬਰਾਂ 'ਤੇ ਫੋਨ ਆਏ, ਤਾਂ ਅਸੀਂ ਉਹ ਦਿਨਾਂ ਦੇ ਵਿੱਚ ਆਪਣੇ ਮਨ ਨੂੰ ਖੋਲ੍ਹਿਆ, ਖੁਦਾ ਦੇ ਵਚਨ ਨੂੰ ਪੂਰਾ ਕੀਤਾ। ਪ੍ਰਭੂ ਦੇ ਕਲਾਮ 'ਚ ਲਿਖਿਆ, ਜੇ ਤੂੰ ਗਰੀਬਾਂ ਦੇ ਨਾਲ ਖੜਾ ਹੈ ਤੇ ਤੂੰ ਮੈਨੂੰ ਉਧਾਰ ਦੇ ਰਿਹਾ, ਮੈਂ ਤੈਨੂੰ ਵਾਪਸ ਦਊਂਗਾ 100 ਗੁਣਾ, ਹਾਲੇਲੂਇਆ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਦੇ ਅੱਗੇ ਕਿ ਇਹ ਫੋਟੋਆਂ ਦਿਖਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਵੀ ਆਪਣੇ ਮਨਾਂ ਨੂੰ ਖੋਲ੍ਹੋ, ਪਲੀਜ਼। ਜੋ ਅੱਜ ਅਸੀਂ ਅਸੀਂ ਕਰ ਚੁੱਕੇ ਹਾਂ, ਹੁਣ ਅਸੀਂ ਜੋ ਨਹੀਂ ਕਰ ਪਾ ਰਹੇ, ਇਸ ਵੇਲੇ 250+ ਲੋਕਾਂ ਦੀ ਲਿਸਟ ਹੈ ਸਾਡੇ ਕੋਲ ਜਿਹਨਾਂ ਨੂੰ ਬਹੁਤ ਜ਼ਰੂਰੀ ਹੈ ਖਾਣਾ ਪਹੁੰਚਾਉਣਾ, ਹਾਲੇਲੂਇਆ। ਉਹ ਲਿਸਟ ਅਸੀਂ ਜਿਹੜੀ ਸਾਡੇ ਕੋਲ ਜਮ੍ਹਾਂ ਹੋ ਚੁੱਕੀ ਹੈ, ਅਤੇ ਅੱਜ ਸਾਨੂੰ ਅਸੀਂ ਚਾਹੁੰਦੇ ਸੀ ਕਿ ਤੁਸੀਂ ਇਸ ਫੋਟੋਆਂ ਨੂੰ ਜ਼ਰੂਰ ਤੁਸੀਂ ਦੇਖੋ ਇੱਕ ਵਾਰੀ, ਅਸੀਂ ਸਭ ਜਾਣੇ ਇਹਨਾਂ ਫੋਟੋਆਂ ਨੂੰ ਦੇਖਾਂਗੇ। ਜੋ ਵੀ ਅਸੀਂ ਇਹ ਫੋਟੋਆਂ ਦੇਖੀਆਂ ਨੇ, ਕਿਉਂਕਿ ਇਹ ਫੋਟੋਆਂ ਅੱਜ ਸੀਧਾ ਅਸੀਂ ਜੋ ਕਰ ਸਕੇ ਹਾਂ ਉਹਦੀ ਹੈਲਪ ਦੇ ਨਾਲ, ਪਰਮੇਸ਼ਵਰ ਦੀ ਦਇਆ ਹੋਈ, ਸਾਡੇ 'ਤੇ ਕਿਰਪਾ ਹੋਈ ਹੈ ਤੁਹਾਡੇ ਔਰ ਸੰਯੋਗ ਦੇ ਨਾਲ, ਇਹ ਜੋ ਵੀ ਰਾਸ਼ਨ ਵੰਡ ਚੁੱਕੇ ਹਾਂ ਅੱਜ ਸੀਧਾ,
ਹੁਣ ਜਿਹੜੇ 250 ਪਲੱਸ ਲੋਕਾਂ ਦੀ ਲਿਸਟ ਸਾਡੇ ਕੋਲ ਪਹੁੰਚ ਚੁੱਕੀ ਹੈ, ਅਸੀਂ ਉਹਨਾਂ ਲਈ ਚਾਹੁੰਦੇ ਹਾਂ ਕਿ ਜਿੰਨੇ ਵੀ ਲੋਕ ਆਪਣਾ ਮਨ ਖੋਲ ਸਕਦੇ ਆ, ਵਚਨ ਪੂਰਾ ਕਰ ਸਕਦੇ ਆ, ਉਸ ਮਿਸੀ ਨਾਲ ਖੜੇ ਹੋ, ਔਰ ਖੁਦਾ ਤੁਹਾਨੂੰ ਯਾਦ ਕਰੇਗਾ, 100 ਗੁਣਾ ਵਾਪਸ ਦੇਗਾ, ਔਰ ਮੇਰਾ ਵਿਸ਼ਵਾਸ ਹੈ। ਹਲੇਲੂਯਾ। ਔਰ ਜਿਹੜੇ ਲੋਕ ਵੀ ਮਨ ਖੋਲਣਾ ਚਾਹੁੰਦੇ ਆ, ਇਹ ਜੋ ਨੰਬਰ ਹੈ ਆਪਾਂ ਸਕਰੀਨ 'ਤੇ ਵੇਖ ਰਹੇ ਹਾਂ, ਇਹ ਨੰਬਰ ਵਟਸਐਪ ਨੰਬਰ ਹੈ। ਪਲੀਜ਼ ਇਹਨਾਂ ਦਿਨਾਂ 'ਚ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਤੁਹਾਡੇ ਲਈ, ਪੂਰੇ ਜਗਤ ਲਈ, ਔਰ ਸੱਚਮੁੱਚ ਇਸ ਰਾਸ਼ਨ ਦੇ ਵਿੱਚ, ਗਰੀਬ ਲੋਕਾਂ ਦੇ ਸੰਯੋਗ ਦੇ ਵਿੱਚ ਅਸੀਂ ਬਿਜ਼ੀ ਹਾਂ। ਤੁਸੀਂ ਇਸ ਨੰਬਰ ਦੇ ਉੱਪਰ ਫੋਨ ਨਾ ਕਰਿਓ, ਕਿਉਂਕਿ ਇਸ ਨੰਬਰ ਦੇ ਉੱਪਰ ਆਪਣਾ ਮੈਸੇਜ ਦਿਓ ਤਾਂ ਅਸੀਂ ਤੁਹਾਨੂੰ ਕੌਲ ਨੰਬਰ ਭੇਜਾਂਗੇ। ਔਰ ਅਸੀਂ ਚਾਹੁੰਦੇ ਹਾਂ, ਅੱਜ ਲੋੜ ਹੈ, ਜ਼ਰੂਰਤ ਹੈ, ਜਿਹੜੇ ਵੀ ਲੋਕ ਖੜੇ ਹੋ ਸਕਦੇ ਨੇ ਸਾਡੇ ਨਾਲ ਇਸ ਮਿਨਿਸਟਰੀ 'ਚੋਂ ਖੜੇ ਹੋ, ਖੁਦਾ ਦਾ ਵਚਨ ਪੂਰਾ ਕਰਕੇ ਦੇਖੋ, ਤੁਹਾਡੇ ਲਈ ਕਾਸ਼ ਦੀਆਂ ਖਿੜਕੀਆਂ ਖੁੱਲ੍ਹ ਜਾਣਗੀਆਂ। ਜੋ ਵੀ ਪਿਛਲੇ ਦਿਨਾਂ 'ਚ ਬੋਲਿਆ ਹੋਇਆ ਹੈ, ਪ੍ਰਭੂ ਦਾ ਆਤਮਾ ਬੋਲ ਰਿਹਾ ਹੈ, ਜਿੰਨੇ ਵੀ ਲੋਕ ਅੱਜ ਵਿਸ਼ਵਾਸ ਕਰ ਰਹੇ ਹੈ, ਉਹ ਸੱਚਮੁੱਚ 100 ਗੁਣਾ ਪਾ ਚੁੱਕੇ ਯਿਸੂ ਦੇ ਨਾਮ 'ਚ। ਬੋਲੋ ਆਮੀਨ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।